ਸੈਟ ਹੈ ग्राइंडर ले आओ रे बाल आनी होने हफ्ते मार ला ਸਾਰੀ ਪਲਾਨ ਲਾਈ ਸੀ ਇੱਧਰਲੀ ਦੋ ਰੋਡ ਬਣਾ ਕੇ ਜਾਣੀ ਅੱਗੇ ਨੂੰ ਪਿੱਛੇ ਜ਼ਿਆਦਾ ਹੈ
ਕੱਟ ਰੱਖ ਕੇ ਸਕਦਾ ਐਵੇਂ ਜਦੋਂ ਗੈਪ ਕਰਾਂਗੇ ਆ ਗਿਆ ਓਏ ਅੱਜ ਗਲਤ ਨਹੀਂ ਆਣ ਵਾਲਾ
ਮਾਰ ਯਾਰ ਹੁਣ ਪਿਛਲੀਆਂ 3 ਕਾਗੜੀਆਂ ਪਈਆਂ ਹੋਈਆਂ ਇਹ ਫਰਕ ਵੇਖ ਕਿੰਨਾ ਕਿਉਂ ਕਹਿੰਦਾ ਸਿੱਧਾ ਵਾ